ਜਦੋਂ ਮੈਂ ਅੱਖ ਖੋਲੀ ਨਾ ਤੇ ਮੇਰੇ ਵੱਡੇ ਭਾਈ ਕੋਲੋਂ ਹੋ ਗਏ ਸਨ ਕਬੂਤਰ ਠੀਕ ਹੋ ਗਿਆ ਤੇ ਸਰ ਉਸ ਵੇਲੇ ਤੋਂ ਲੈ ਕੇ ਅੱਜ ਤੱਕ ਅਲਹਮਦੁਲਿਲਾ ਅਲਹਮਦੁਲਿਲਾ ਮੈਂ ਇਸ ਪਰਿੰਦੇ ਦੇ ਨਾਲ ਹੀ ਚਮਟੇ ਆਇਆ ਚੜ੍ਹਦੇ ਪੰਜਾਬ ਨੂੰ ਵੀ ਮੇਰੇ ਨੂੰ ਬਹੁਤ ਬਹੁਤ ਜ਼ਿਆਦਾ ਸਤਿ ਸ਼੍ਰੀ ਅਕਾਲ जालदार बहुत मशहूर होंगे सियालकोट कबूतर जोन से बड़े दो चीजा लाहौर दे शारके जरदखे मशहूर मोटी वाल अच्छा कसम दवाओ सारे जिन्ने नाव आने सारे खीसे बैग चेगी लाई जान का वक्फा सी उस तो बाद सारे दोस्तों मेरे वालों फिर अस्सलाम वालेकुम जी उस्ताद जी एदी हिस्ट्री पुछांगे जी जी 88 नंबर है हां जी प्योर 88 नंबर टैडी टैडी राणे कुकू दे घर हां जी उन्होंने घर जी ठीक हो गया देखो जी दोस्त शौक करो जरा दोबारा ताडी खिदमत च हाजिर होए हां और एदी अख दी विचली तिली ये बड़े गौर ना वेखनी मेरे दोस्तों ने और कितनी बरीक है उस्ताद जी एदा बरीक होना की तुसी अच्छे कबूतर की निशानी ठीक हो गया अख का जो तेल है ना पॉइंट बरीक होना अच्छे कबूतर है बहुत गहराई जाग हो गया अच्छा ये बहुत गहराई च जाते हैं और कबूतर जिनी गर्मी से गहराई जाग उड़ेगा ना उन्ना फ्रैश रहेगा कबूतर जो कबूतर गर्मी थले फिरेगा वह बेड़ा गर्क हो जाएगा चटिया जाएगा चटिया जाएगा पानी खुशक हो जाना लो जी बहुत प्यारा कुंडा लगे उस्ताद जी क्या ही बात है उस्ताद जी को परवाजी या जोड़े वाले कबूतरों की ब्रीडर कबूतरों की कोई निशानी ऐसी दसो ए बगल थले जो पहला पार है ना ये थले होना चाहिए छुपाते होना चाहिए छुपाना यानी कि लुकया होना चाहिए अच्छा हाँ कली जी लकान डी पहली जी जी ये समझो अच्छे कबूतर की परवाजी कबूतर की निशानी गौर ना वेखो जी एसन साहब एक कुंडा वहाओ वड्डी गल लभ गई उस्ताद होरां को यह वेखो जी पहली कली है ਜਿਵੇਂ ਇੱਧਰੋਂ 10 ਕਲੀਆਂ 10 ਪਰ ਸਟਾਰਟ ਹੁੰਦੇ ਨੇ ਜਿੱਥੋਂ ਉਹ ਕਲੀ ਉਹ ਵੇਖਣਾ ਬਾਕੀ ਬਿਲਕੁਲ ਉਹਨੇ ਨਾ ਆਪਣੇ ਬਗਲ ਵਾਲੇ ਪਰ ਦੇ ਥੱਲੇ ਛਪਾਈ ਆ ਅਸੀਂ ਕੋਈ ਹੱਥ ਨਹੀਂ ਲਾਇਆ ਕੋਈ ਗੱਲ ਨਹੀਂ ਕੀਤੀ ਔਰ ਸਾਜੀ ਬਰੀਡਰ ਕਬੂਤਰ ਦੀ ਨਿਸ਼ਾਨੀ ਹਾਂ ਜੀ ਬਿਲਕੁਲ ਇਸੇ ਤਰ੍ਹਾਂ ਤੇ ਜਿਹੜਾ ਪ੍ਰਵਾਦੀ ਕਬੂਤਰ ਉਹਦੀ ਥੋੜੀ ਲੋਕੀ ਰਿੰਗ ਰੁੰਗ ਦੱਸਦੇ ਨੇ ਅੱਖ ਤੇ ਚਲੋ ਠੀਕ ਹੈ ਪਛਾਣ ਹੋ ਗਈ ਰਿੰਗ ਵੀ ਹੋ ਗਏ ਲੇਕਿਨ ਉਹ ਤੇ ਬਲੱਡ ਲਾਈਨ ਦਾ ਪਤਾ ਲੱਗਿਆ ਟੈਡੀ ਇੱਕ ਮਗਰ ਅੱਖ ਤੋਂ ਹਾਂ ਅਸਲ ਨਾ ਬਲੱਡ ਲਾਈਨ ਤੋਂ ਜਾ ਕੇ ਸਾਰੀ ਗੱਲ ਨਾ ਨਿਕਲਦੀ ਹੈ ਕਿ ਨਿਕਲਦੀ ਹੈ अच्छा कबूतर ही होएगा अच्छी ब्लड लैनी हो कली इंज छपाएगा अच्छा किसी का भी हो जरूरी नहीं आ किसी एक मगर है कोई टैडी है कोई फिरोजपुरी हो गए या सियालकोट हो गए कोई भी ला लो अच्छे कबूतर दी फ्रांसे हो गए फ्रांसीसी हो गए जिवें सा जी तुहानू फ्रांसियां दा शौक पिया आए सी मेरे एक दो बारी ना मेरा यार दोस्त लैके आया सी अच्छा फ्रांसीसी ना बस ठीक है कहने ਅਸੀਂ ਕਿਸੇ ਦੇ ਪੈੜਾ ਨਹੀਂ ਕਹਿੰਦੇ ਠੀਕ ਹੋ ਗਿਆ ਅੱਛਾ ਉਸਤਾਦ ਜੀ ਫਿਰ ਪ੍ਰਵਾਜੀ ਥੋੜੀ ਕਬੂਤਰਾਂ ਦੀ ਨਿਸ਼ਾਨੀ ਦੱਸੋ ਇਹ ਤੇ ਬੜੀ ਪਿਆਰੀ ਹੈ ਇਹਨੂੰ ਪਰ ਬੜਾ ਹੀ ਚੰਗਾ ਲੱਗਾ ਵੇਖੋ ਸਪਰਿੰਗ ਆ ਰਿਹਾ ਔਰ ਬੜਾ ਅੱਛਾ ਕੁੰਡਾ ਲੱਗਾ ਹੈ ਇਹ ਐਸੇ ਕਬੂਤਰ ਨੇ ਜਿੰਨੇ ਕਿ ਜੋੜਿਆਂ 'ਚ ਕਾਮਯਾਬ ਨੇ ਨਾ ਉਨੇ ਹੀ ਉੱਡਣ ਦੇ ਅੱਖ ਦੇ ਵਿੱਚ ਕਾਮਯਾਬ ਨੇ ਠੀਕ ਹੋ ਗਿਆ ਬਸ ਇਹਦਾ ਪਰ ਕੁੰਡਾ ਦਿਖਾਓ ਠੀਕ ਹੋ ਗਿਆ ਇਹ ਸ਼ੇਪ ਹੋਣੀ ਜਿਹੜੀ ਇਹ ਜੋੜਿਆਂ 'ਚ ਵੀ जिवें
ठीक हो गया ये किवें लोगों के मैं वेखे ने अंज होंगे ने ये बिल्कुल है नाल नाल वेखो ना मैं इनू कोई एडा कोई जोर नहीं लाया या कोई नहीं आ वेखो थल्यों ओदा बंद है गैप नहीं है गैप नहीं है उतों जाके माड़ी जी वह भी बोलो उम्र माड़ी जी कर बैगी है बिल्कुल ठीक हो गया अच्छा ये दा मतलब ये परवाज तुम दस दिए कि बहुत चंगी परवाजी ठीक हो गया अच्छा कुंदे अख न पूरे जिसम तो परवाज करते हो कौंड हाँ हर चीज का कौंड होंगे ने हर चीज का कौंड जिम्मे बैलेंस पॉइंट होंगे ना कबूतर के अख हो गई कुंदा हो गया ये अपना बॉडी का स्ट्रक्चर हो गया हड्डी सारिया मिसाल तो असं देखने यार कबूतर शाम तक उड़ रहा क्यों उड़ रहा यदि की खसूसियत हैगी है असं फट के देखने फिर गल कर लेंगे ठीक हो गया कि यार कुंदा कैसा है यदि हड्डी कैसी ठीक अख कैसी है इसने प्रैक्टिकल कर बिल्कुल सही है ना हाँ यही सारी चीज़ा होंगे ਤੁਹਾਡਾ ਮਸਲਾ ਮਤਲਬ ਇਹ ਵੇ ਕਿ ਇਹਦਾ ਵੇਟ ਘੱਟ ਹੋਣਾ ਜਿੱਦਾਂ ਜਦੋਂ ਇਹ ਕਬੂਤਰ ਯਾਨੀ ਕਿ ਮਿਸਾਲ ਤੇ ਉੱਤੇ ਸਨਾ ਤੋਂ ਕਹਿੰਦੇ ਬੁੱਲਾ ਪੈ ਗਿਆ ਨਾ ਹਵਾ ਦਾ ਆ ਇਹਨੇ ਥੱਲੇ ਉੱਤੇ ਹੋ ਗਿਆ ਨਾ ਉੱਥੇ ਰਹਿਣਾ ਹੈਗਾ ਤਰਨਾ ਇਹਨੇ ਹਵਾ 'ਚ ਇੰਜ ਉੱਤੇ ਥੱਲੇ ਉੱਤੇ ਇਹਨੇ ਉੱਥੇ ਰਹਿਣਾ ਹੈਗਾ ਠੀਕ ਹੋ ਗਿਆ ਜਿਹੜਾ ਵੱਡੇ ਵੇਟ ਵਾਲਾ ਹੈਗਾ ਨਾ ਉਹ ਨਹੀਂ ਆ ਕੰਮ ਕਰੇਗਾ ਉਹ ਡਾਊਨ ਹੋ ਜਾਏਗਾ ਥੱਲੇ ਹੀ ਆਏਗਾ ਜਾਂ ਕਿਤੇ ਦੂਰ ਨਿਕਲ ਜਾਏਗਾ ਜਾਂ ਵਾਪਸ ਆਪਣੇ ਘਰ ਆ ਜਾਏਗਾ ਥੱਲੇ ਬਹਿ ਜਾਏਗਾ ਮਿਸਾਲ ਦੇ ਤੌਰ ਤੇ ਤੁਹਾਡਾ ਕਹਿਣ ਦਾ ਮਕਸਦ ਤੈਰਦੀ ਰਹੇਗੀ ਤੈਰਦੀ ਰਹੇਗੀ ਹਵਾ 'ਚ ਤੈਰਦੀ ਰਹੇ ਜਿਵੇਂ ਉਹ ਵੇਟ ਹੋਏ ਬਤਾ ਘਰ ਤੇ ਉਹਦਾ ਥੱਲੇ ਡਿੱਗਣਾ ਨਾ ਲੋਇਆ 5 ਕਿਲੋ 10 ਕਿਲੋ ਤੁਹਾਡਾ ਮਤਲਬ ਹੈ ਕਿ ਇਹ ਵੇਟ ਔਰ ਜਿਸਮ ਜਿਸਾਮਤ ਛੋਟੀ ਵੇਟ ਘੱਟ ਦਰਮਿਆਨਾ ਕਹਿ ਲਓ ਇਹਨੇ ਹਵਾ 'ਚ ਇੰਜ ਥੱਲੇ ਉੱਤੇ ਤੈਰਦੇ ਰਹਿਣਾ ਇਹਨੇ ਖਲੋਣਾ ਹਵਾ 'ਚ ਸ਼ਾਮ ਤੱਕ ਇਹਨੇ ਹੀ ਉੱਡਣਾ ਉੱਤੋਂ ਅਗਰ ਨਿਕਲ ਵੀ ਜਾਈਏ ਤਾਂ ਥੱਲੇ ਆ ਕੇ ਨੇ ਖਲੋ ਜਾਣਾ ਠੀਕ ਹੋ ਗਿਆ ਇਹ 88 ਨੰਬਰ ਹੋ ਗਏ ਇੱਧਰ ਦੇ ਵੀ ਅਸਨ ਸਾਹਿਬ ਕੁੰਦਾ ਦਿਖਾ ਦਿਓ ਜ਼ਰਾ ਇਹ ਵੀ ਉਹ ਸਹਾਰੀ ਬਿਲਕੁਲ ਬੜਾ ਪਿਆਰਾ ਜੀ ਮਾਸ਼ਾਅੱਲਾ ਸਾਰੀ ਕਬੂਤਰ ਹੱਥ 'ਚ ਆਏ ਤਾਂ ਫਿਰ ਤਾਰੀਫ ਬਣਦੀ ਹੈ ਆਪੇ ਪਤਾ ਲੱਗ ਜਾਂਦਾ ਕੋਈ ਵੀ ਮੇਰਾ ਮਤਲਬ ਉਹ ਸ਼ਕੀਨ ਹੋਵੇ ਨਾ ਕਬੂਤਰ ਅੱਜ ਦੱਸ ਦਿੰਦਾ ਕਿ ਮੇਰਾ ਅੱਜ ਕੀ ਹੈ ਬਿਲਕੁਲ ਹਾਂਜੀ ਵੇਖ ਲਿਆ ਕੁੰਦਾ ਕਿ ਨਹੀਂ ਅੱਛਾ ਦਮ ਦਾ ਹੈ ਹੁਣ ਸਾਹ ਜੀ ਜਿਹੜੇ ਉਹ ਦੱਸਣ ਡੇ ਉਹ ਕੀ ਨਾਂ ਹੈ ਮੱਝ ਵਾਲੇ ਅਤੇ ਉਹ ਦੂਜੇ ਅੱਛਾ ਦੂਜੇ ਇੱਕ ਹੋਰ ਵੀ ਕਹਿਣ ਡੇ ਸੋ ਕੀ ਨਾਂ ਹੈ ਉਹਦਾ ਉਹ ਕਾਲੇ ਕੀ ਨਾਂ ਸੀ ਹਾਂ ਕਾਲੇ ਹਾਂ ਉਹ ਵੀ ਕਿੰਨਾ ਦੇ ਸੁਣੋ ਮੱਝ ਵਾਲਿਆਂ 'ਚ ਹੋਏਗਾ ਨਾ ਕਾਲੇ ਅੱਛਾ ਠੀਕ ਹੋ ਤੁਹਾਨੂੰ ਠੀਕ ਹੋ ਗਿਆ ਨਾ ਹੀ ਮੱਝ ਵਾਲਾ ਕਬੂਤਰ ਆਪਣਾ ਉਸਤਾਦ ਨਾਲ ਨੂੰ ਠੀਕ ਹੋ ਗਿਆ ਨਹੀਂ ਹੋਰ ਇੱਕ ਕਹਿਣ ਡੇ ਜੰਗਲੀ ਕੀ ਨਾਂ ਸੀ ਹਾਂ ਜੰਗਲੀ ਉਹ ਵੀ ਦਾਨੇ ਦਾ ਅੱਛਾ ਉਹ ਦਾਨੇ ਉਹ ਕਿੰਨਾ ਦੇ ਘਰ ਦੇ ਨੇ ਉਹ ਮਲਕ ਬਾਜੋ ਦੇ ਘਰ ਦੇ ਅੱਛਾ ਉਸਤਾਦ ਮਲਕ ਬਾਜੋ ਸਾਹਿਬ ਅੱਛਾ ਕਿਲੇ ਵਾਲੇ ਕਿਲੇ ਵਾਲੇ ਉਹ ਕਿਲੇ ਦੀ ਘਾਟੀ ਵਾਲੇ ਠੀਕ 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 ਹੋ ਗਿਆ ਆ ਮਾਜ ਬਾਜ ਵਾਲੇ ਦਾ ਕੁੰਦਾ ਦੇਖੋ ਸਾਹ ਜੀ ਤਰ੍ਹਾਂ ਅੱਛਾ ਮਜ਼ਾ ਆ ਜਾਏਗਾ ਵੈਰੀ ਗੁੱਡ ਸਾਹ ਜੀ ਇਹਨਾਂ ਦੇ ਬੱਚੇ ਤੁਹਾਡੇ ਜਿਹੜੇ ਟੈਡੀ ਗਏ ਨੇ ਅੱਗੇ ਉਹਨਾਂ ਦੇ ਬੱਚੇ ਕਿਧਰੇ ਗਏ ਨੇ ਤੁਹਾਡੇ ਦੂਰ ਦੂਰ ਜਾਂ ਕਿਧਰੇ ਹਾਂ ਦੂਰ ਗਏ ਨੇ ਗੁਜਰਾਤ ਖਾਰੀਆਂ ਜੇਲਮ ਪਿੰਡੀ ਤੱਕ ਗਏ ਨੇ ਅੱਛਾ ਹਾਂ ਅੱਛਾ ਇਹ ਮੱਝ ਵਾਲੀ ਬਰੀਡ ਹੈ ਇਹ ਮੱਝ ਵਾਲਾ ਹਾਂਜੀ ਮੈਂ ਅਸਗਰ ਸਾਹਿਬ ਦੇ ਕਰਦੇ ਮਾਦੀ ਵੀ ਇੰਜ ਦੀ ਲਾਈ ਹੈ ਮਾਦੀ ਮਾਦੀ ਫੜੇ ਹਾਂ ਬਿਲਕੁਲ ਇਸ ਤਰ੍ਹਾਂ ਦੀ ਹੈ ਤੇ ਮਤਲਬ ਅੱਛਾ ਅੰਡਿਆਂ ਦੇ ਬੈਠੀ ਵੀ ਦਹਾਂਦਾ ਮੁੰਡਾ ਤੁਹਾਨੂੰ ਹੋ ਗਈ ਨਾ ਚਲੋ ਜੇ ਅੰਡਿਆਂ ਦੇ ਨਹੀਂ ਨਹੀਂ ਦਹਾਂਗੇ ਤੁਹਾਨੂੰ ਦਹਾਂਗਾ ਅੱਛਾ ਠੀਕ ਹੋ ਗਿਆ ਇਹ ਖੁਦ ਮੈਂ ਮਹਿਰ ਸਾਹਿਬ ਕੋਲ ਖੁਦ ਜਾਤੀ ਖਰੀਦ ਕੇ ਲਿਆਇਆ ਸੀ ਉਹਨਾਂ ਕੋਲ ਅੱਛਾ ਕਿਹੜੇ ਸਨ 'ਚ ਹੋ ਗਏ ਨੇ ਮੇਰਾ ਖਿਆਲ ਵੀ 8-10 ਸਾਲ ਹੀ ਹੋ ਗਏ ਕਿੰਨੇ ਦਾ ਖਰੀਦਿਆ ਸੀ ਉਦੋਂ ਇਹ 15,000 ਰੁਪਏ ਪਰ ਚੰਗਾ ਕੀਤਾ ਦੱਸ ਦਿੱਤਾ ਤੁਸੀਂ ਮੈਂ ਕਹਿੰਦੇ ਤਾਂ ਦੱਸਦੇ ਨਹੀਂ ਉੱਥੇ ਕਈ ਸਾਧ ਕਹਿੰਦੇ ਨਹੀਂ ਯਾਰ ਮੈਂ ਨਹੀਂ ਦੱਸਣਾ ਕਿੰਨੇ ਦਾ ਖਰੀਦਿਆ ਅੱਛਾ ਅੱਜ ਤੋਂ 10 ਸਾਲ ਸਾਹ ਜੀ ਪਹਿਲੇ ਥੋੜ੍ਹਾ ਜਿਹਾ ਪੈਸੇ ਦਾ ਵੀ ਤਾਂ ਬੜਾ ਸਿਸਟਮ ਸੀ ਉਹ ਕਿਆ ਹੀ ਬਾਤ ਹੈ ਜੀ ਕਿਆ ਹੀ ਬਾਤ 60,000 ਰੁਪਏ ਜੋੜਾ ਦਿੰਦੇ ਨੇ ਯਾਰ ਕੁੰਦਾ ਦੇ ਪਰ ਬਗਲ ਦੇ ਕੁੰਦਾ ਤੇ ਸਾਜੀ ਇਹਦੇ ਚ ਹੋਰ ਇੱਕ ਬੜੀ ਖੂਬੀ ਹੈ ਮੈਂ ਦੋਸਤਾਂ ਨੂੰ ਦੱਸਣਾ ਫਿਰ ਬਾਅਦ ਚ ਬੜਾ ਵੱਡਾ ਕੁੰਦਾ ਲੱਗਾ ਜੀ ਬਹੁਤ ਹੀ ਤਕੜਾ ਪੂਰਾ ਖੋਲੋ ਵਾਕਈ ਗੱਲ ਸਹੀ ਇੱਕ ਮਿੰਟ ਅਸਨ ਸਾਹਿਬ ਇੱਕ ਮਿੰਟ ਬੜਾ ਲਓ ਜੀ ਅਜੇ ਖਲੀਫਾ ਨਵੀਦ ਸਾਹਿਬ ਆਉਂਦੇ ਨੇ ਲਓ ਜੀ ਵੇਖ ਲਓ ਉਹ ਕਹਿੰਦੇ ਮੈਂ ਨਹੀਂ ਇੰਜ ਕਰ ਰਿਹਾ ਲਓ ਜੀ ਠੀਕ ਹੈ ਉਹ ਬੜਾ ਖੋਲ ਕੇ ਕੁੰਦਾ ਪਾਦੇ ਉਹਦੇ ਕਹਿੰਦੇ ਨਹੀਂ ਦੇਖੋ ਜੀ ਬਾਕੀ ਆਹ ਬਗਲ ਦੇ ਪਾਰ ਹਾਲਾਂ ਉਹਨੇ ਇਕੱਠੇ ਕੀਤੇ ਯਕੀਨ ਕਰੋ ਮੈਂ ਅੱਜ ਕਰਨਾ ਅੱਛੇ ਕਬੂਤਰ ਨਿਸ਼ਾਨੀ ਹੁੰਦੀ ਹੈ ਜਿਹੜਾ ਬਗਲ ਦੇ ਪਾਰ ਇਕੱਠੇ ਕਰੇ ਆਹ ਮੈਂ ਹੁਣ ਕੀਤੇ ਜੀ ਇੱਧਰ ਨੂੰ ਵਾਕਈ ਗੱਲ ਸਹੀ ਠੀਕ ਗੱਲ ਯਾਰ ਵਾਕਈ ਸਾਹ ਜੀ ਕਿਆ ਹੀ ਬਾਤ ਹੈ ਬੜਾ ਕਾਦਾਵਰ ਕਬੂਤਰ ਹੈ
ਬਹੁਤ ਕਾਦਾਵਰ ਕਬੂਤਰ ਬੜਾ ਦਾ ਕਮਾਲ ਹੈਗਾ ਜੀ ਬੜੇ ਨੇ ਬੱਚੇ ਉਡਾਏ ਨੇ ਇਹਦੇ ਅੱਗੋਂ ਬਰੀਡ ਨੇ ਨਾ ਅੱਛਾ ਅੱਛਾ ਜੀ ਹਕੀਕਤ ਗੱਲ ਹੈ ਜੀ ਠੀਕ ਹੈ ਸਰ ਅੱਛਾ ਇਹ ਮੱਝ ਵਾਲੀ ਬਰੀਡ ਹੈ ਮੱਝ ਵਾਲੀ ਖੁਸ਼ਕ ਪੰਜੇ ਸਾਹ ਜੀ ਬੜਾ ਵੱਡਾ ਕਬੂਤਰ ਹੈ ਬਹੁਤ ਵੱਡਾ ਕਬੂਤਰ ਐਵੇਂ ਨਹੀਂ ਮੱਝ ਦੇ ਕੇ ਕਬੂਤਰ ਲੈ ਆਇਆ ਸੀ ਮੱਝ ਦੇ ਕੇ ਕਬੂਤਰ ਅੱਲਾ ਜੀ ਹਾਂਜੀ ਵੀ ਦੋਸਤ ਸ਼ੌਕ ਕਰ ਲਓ ਜ਼ਰਾ ਬੜੀ ਗੱਲ ਐਂ ਤਸਵੀਰ ਵੀ ਯਾਰ ਇੱਕ ਦੀ ਖਿੱਚ ਲਿਆ ਕਰ ਨਾਲ ਨਾਲ ਨੀਲਾ ਮਾਦੀ ਇਹਦੇ ਨਾਲ ਠੀਕ ਹੋ ਗਿਆ ਓਏ ਹੋਏ ਮਾਦੀ ਕਲਾਸ ਦੀ ਲਓ ਜੀ ਜੋੜਾ ਹੀ ਮਾਦੀ ਦੇਖੋ ਜੀ ਮਾਦੀ ਸਾਹ ਜੀ ਹਾਂਜੀ ਰੱਖੋ ਜ਼ਰਾ ਹਸਨ ਸਾਹਿਬ ਖਿੱਚੋ ਜ਼ਰਾ ਤਸਵੀਰ ਮਾਇਆ ਕੰਮ ਪਾਤਾ ਜੀ ਮਾਦੀ ਦਾ ਜਿਸਮ ਵਜੂਦ ਛੋਟਾ ਤੇ ਨਰ ਦਾ ਵੱਡਾ ਮਾਦੀ ਨੂੰ ਮਾਦੀ ਤੇ ਨਰ ਨੂੰ ਨਾਰੀ ਹੋਣਾ ਚਾਹੀਦਾ ਨਰ ਨੂੰ ਨਾਰੀ ਹੋਣਾ ਚਾਹੀਦਾ ਬੁੱਢੀ ਦੇ ਭਾਈ ਨੂੰ ਭਾਈ ਹੋਣਾ ਚਾਹੀਦਾ ਮਤਾ ਹੀ ਹੋਵੇ ਇਹਦੀ ਮੁਲਾਮੀਅਤ ਦੇਖੋ ਦਾ ਸਾਹ ਜੀ ਦੀ ਸਾਰੀ ਚੀਜ਼ ਤੋਂ ਸਾਰੇ ਪੁਆਇੰਟ ਦੇਖੋ ਤੁਸੀਂ ਜੀ ਬਿਲਕੁਲ ਗੱਲ ਆਪਣੇ ਤੁਸੀਂ ਇਨਸਾਫ ਨਾਲ ਕਰਨੀ ਬਿਲਕੁਲ ਨਹੀਂ ਬਹੁਤ ਵੱਡੀ ਮਾਦੀ ਜੇ ਗਲਤ ਹੈ ਤਾਂ ਗਲਤ ਕਹਿਣਾ ਨਹੀਂ ਨਹੀਂ ਮੈਂ ਗਲਤ ਹੈ ਹੀ ਨਹੀਂ ਤੇ ਉਹਦੀ ਦੋਸਤਾਂ ਨੂੰ ਆਪੇ ਪਤਾ ਚੱਲ ਜਾਂਦਾ ਮੇਰੇ ਦੋਸਤ ਜਿਹੜੇ ਵੇਖਦੇ ਆ ਨਾ ਮੈਨੂੰ ਯਕੀਨ ਕਰੋ ਮੇਰੇ ਨਾਲੋਂ ਜ਼ਿਆਦਾ ਸਮਝਦਾਰ ਨੇ ਐਡੀ ਕਿ ਮੁਲਾਇਮ ਹੱਥੋਂ ਨਿਕਲਦੀ ਪਈ ਹੈ ਇੰਜੀ ਗੱਲ ਹੈ ਇੰਜੀ ਗੱਲ ਉਸਤਾਦ ਜੀ ਵਾਕਈ ਹਕੀਕਤ ਜੇ ਇਮਾਨਦਾਰ ਦੀ ਗੱਲ ਜਿਹੜੇ ਮੇਰੇ ਨੂੰ ਦੋਸਤ ਮੇਰੇ ਦੇਖਦੇ ਆ ਨਾ ਉਹ ਮੇਰੇ ਨਾਲ ਵੀ ਸਿਆਣੇ ਨੇ ਔਰ ਮੈਂ ਇਹੋ ਹੀ ਚਾਹੁੰਦਾ ਕਿ ਤੁਸੀਂ ਸਿਆਣੇ ਹੀ ਰਹੋ ਕੁੰਦਾ ਵੀ ਦੇਖ ਲਓ ਔਰ ਮੈਨੂੰ ਉਹ ਕਮੈਂਟ ਕਰ ਕਰਕੇ ਦੱਸਦੇ ਰਹੇ ਕਿ ਉਸਤਾਦ ਜੀ ਅੱਜ ਕਰਿਆ ਕਰ ਅੱਜ ਔਰ ਮੈਂ ਖੁਸ਼ ਹੁੰਦਾ ਮੈਂ ਨਾਰਾਜ਼ ਨਹੀਂ ਹੁੰਦਾ ਯਕੀਨ ਕਰੋ ਬੜੇ ਦੋਸਤ ਮੇਰੇ ਪਿਆਰ ਵਾਲੇ ਨੇ ਲੋ ਕੁੰਦਾ ਫਿਰ ਵੇਖੋ ਜ਼ਰਾ ਗੱਲਾਂ ਜੀ ਲੱਗ ਗਏ ਵੇਖੋ ਇਹਦਾ ਵੀ ਉਹੀ ਸਿਸਟਮ ਉਹੀ ਸਿਸਟਮ ਉਹੀ ਸਿਸਟਮ ਹੈ ਜਿੰਨੇ ਬਰੀਡਰ ਕਬੂਤਰ ਨੇ ਸਾਰਿਆਂ ਦਾ ਉਹੀ ਸਿਸਟਮ ਔਰ ਵਾਕਈ ਰੇਸ਼ਮ ਹੈ ਅਮਾਨ ਨਾਲ ਡੋਲੇ ਜਿਵੇਂ ਮੱਛੀ ਦਾ ਵਾਲਾ ਡੋਲਾ ਨਹੀਂ ਹੁੰਦਾ ਉਂਝ ਨਿਕਲਣ ਨੂੰ ਕਰਦੀ ਵੀ ਹੱਥ 'ਚੋਂ ਪਿਆਜ਼ ਬਾਤ ਅਗਰ ਯਾਰ ਕੋਈ ਗਲਤੀ ਹੋਏ ਤਾਂ ਮਾਦਰ ਮਾਫ਼ੀ ਦੇ ਦਿਆ ਕਰੋ ਯਾਰ ਵਾਹੋ ਕਿਸੇ ਟਾਈਮ ਨਹੀਂ ਵੀ ਸਹੀ ਵਹਾ ਸਕਦੇ ਕੋਈ ਜ਼ਰੂਰੀ ਨਹੀਂ ਅਸੀਂ ਬੜੇ ਚੰਗੇ ਬਹਾਨੇ ਕਬੂਤਰ ਬਰਦਾਸ਼ਤ ਕਰ ਲਿਆ ਕਰੋ ਯਾਰ ਤੁਹਾਡੀ ਮਿਹਰਬਾਨੀ ਲੇਕਿਨ ਕਮੈਂਟ ਹਾਂ ਬਿਲਕੁਲ ਦੋ ਵੀ ਬਲਕਾਂ ਬਗਲਾਂ ਜਿਹੜੀਆਂ ਨਾ ਅੱਛੇ ਕਬੂਤਰ ਦੀ ਸਾਜ ਨਿਸ਼ਾਨੀ ਹੈ ਔਰ ਕਮੈਂਟ 'ਚ ਜ਼ਰੂਰ ਦੱਸਿਆ ਕਰੋ ਮੈਂ ਬੜਾ ਖੁਸ਼ ਹੁੰਦਾ ਵਾਂ ਦੋਸਤ ਜਿਹੜੇ ਕਮੈਂਟ 'ਚ ਮੈਨੂੰ ਯਾਦ ਕਰਦੇ ਨਾ ਮੈਂ ਉਹਨਾਂ ਨੂੰ ਬੜਾ ਪਿਆਰ ਕਰਨਾ ਔਰ ਬਹੁਤ ਅੱਛੇ ਮੇਰੇ ਦੋਸਤ ਨੇ ਚਲੋ ਜੀ ਇਹ ਮਹਿਰ ਸਾਹਿਬ ਦੇ ਮਾਮ ਜੀ ਦੇਖੋ ਮਾਦੀ ਉਸਤਾਦ ਜੀ ਮਜ਼ਾ ਨਾ ਆਇਆ ਤੁਹਾਨੂੰ ਫਿਰ ਕਹਿਣਾ ਕਿਆ ਹੀ ਬਾਤ ਹੈ ਕਿਆ ਹੀ ਬਾਤ ਦਸਵੀਂ ਆ ਗਈ ਹੋਣੀ ਹੈ ਹਾਂ ਦਸਵੀਂ ਕਲੀ ਆ ਚਾਰ ਢੂੜ ਲੈਂਦੇ ਨਾ ਦੇਖੋ ਮਾਦੀ ਕੋ ਨਹੀਂ ਅੱਗੋਂ ਸਾਫ਼ ਹੋ ਜਾਣਾ ਇਹ ਮਾਮ ਦੀ ਜੀ ਮਹਿਰ ਸਾਹਿਬ ਨੇ ਮੈਂ ਦਿਖਾਉਣਾ ਅੱਖ ਵੀ ਦਿਖਾਉਣਾ ਦੋਸਤਾਂ ਨੂੰ ਕੁੰਦਾ ਪਹਿਲੇ ਸਟਾਰਟ ਕਰ ਲਿਆ ਹੁਣ ਇਹਦੇ ਕੁੰਦੇ ਜੀ ਵੀ ਥਰਕ ਹੈਗੀ ਬਹੁਤ ਜ਼ਿਆਦਾ ਸਾਰੇ ਜਿੰਨੇ ਕਬੂਤਰ ਮੈਂ ਵੇਖੇ ਨਾ ਸਾਰੇ ਚ ਵਾਈਬ੍ਰੇਟ ਇਹ ਅੱਛੇ ਕਬੂਤਰ ਨਿਸ਼ਾਨੀ ਅਗਰ ਕਿਸੇ ਕੋ ਵੀ ਹੈਗੇ ਨੇ ਜਿਹਦੇ ਕੋ ਵੀ ਹੈਗੇ ਨੇ ਅੱਛੇ ਕਬੂਤਰ ਇੱਧਰ ਦਾ ਵੀ ਹਾਲ ਹੈ ਯਾਰ ਫਿਰ ਮੈਂ ਅੱਖ ਬਾਅਦ ਚ ਵਿਖਾ ਦਾ ਮਿਲੇਗਾ ਪਠਾਣਾ ਉਸਦਾ ਮਜ਼ਾ ਲੈਣਾ ਐਸਨ ਸਾਹਿਬ ਅੱਖ ਲਾਇਓ ਦੇਖੋ ਜੀ ਓਏ ਹੋਏ ਹੋਏ ਵਾਕਈ ਨਸ਼ਾ ਕਰਾਤਾ ਜੀ ਕਿਆ ਹੀ ਬਾਤ ਹੈ ਕਿਆ ਹੀ ਬਾਤ ਐਸਨ ਯਾਰ ਕਲੋਜ਼ ਕਰੀ ਜ਼ਰਾ ਚੰਗੇ ਤਰੀਕੇ ਨਾਲ ਦੇਖੋ ਕਿਵੇਂ ਇੱਕ ਜਗ੍ਹਾ 'ਤੇ ਅੱਖ ਖਿਲਾਰਦੀ ਨਹੀਂ ਪਈ ਜੀ ਜੀ
ਪੰਜੇ ਵੀ ਦਿਖਾ ਦੇ ਯਾਰ ਕਮਾਨਾ ਹੱਥ 'ਚ ਨਿਕਲਣ ਡਈ ਆ ਵੀ ਯਕੀਨ ਕਰੋ ਸਾਰੇ ਮੁਲਾਇਮੀਅਤ ਨਾਲ ਪੂਰੇ ਕਬੂਤਰ ਪਰੇਲ ਨੇ ਸਾਰੇ ਪਰਾਂ ਦੇ ਭਰੇ ਹੋਏ ਅਸਲ ਅੱਛੇ ਕਬੂਤਰ ਦੀ ਨਿਸ਼ਾਨੀ ਆ ਵੇਖੋ ਨਾ ਪਰਾਂ ਨਾਲ ਭਰੇ ਨੇ ਹਰ ਪਾਸਿਓਂ ਕਿੱਧਰੋਂ ਕੋਈ ਖਾਲੀ ਨਹੀਂ ਪਿੰਡਾਂ ਨਹੀਂ ਕੋਈ ਖਾਲੀ ਇਹ ਅੱਛਾ ਇਹ ਵੀ ਬੜੀ ਵੱਡਾ ਪੁਆਇੰਟ ਜੇ ਕਿ ਪਰੇਲ ਕਬੂਤਰ ਪਰਾਂ ਨਾਲ ਭਰਿਆ ਹੋਇਆ ਕਿੱਧਰੇ ਦਿਖਾਓ ਮੈਨੂੰ ਪਰਾਂ ਤੋਂ ਇਲਾਵਾ ਕੋਈ ਇਹਦੀ ਇਹ ਕੱਟ ਕੱਟ ਕੇ ਵੇਖੋ ਹੱਡੀ ਤਦ ਵੀ ਨਹੀਂ ਨਜ਼ਰ ਆਏਗੀ ਯਕੀਨ ਕਰੋ ਪਰਾਂ ਨਾਲ ਭਰੇ ਹੋਏ ਕਬੂਤਰ ਨੇ ਇਹ ਇਹਨਾਂ ਨੂੰ ਕਹੀਦਾ ਪਰੇਲ ਕਬੂਤਰ ਔਰ ਬਹੁਤ ਨਿਆਬ ਸਮਝੋ ਕਿ ਮਾਦੀ ਹੈ ਬਹੁਤ ਪਿਆਰਾ ਪਰਿੰਦਾ ਜੀ ਬਹੁਤ ਆਲਾ ਅੱਛਾ ਨਿਕਲਿਆ ਰੋਕ ਲਿਆ ਪੂਰਾ ਕੁੰਦਾ ਖੋਲਦਾ ਤੇਰਾ ਵੇਖੋ ਜੀ ਬਗਲ ਦੇਖੋ ਕਿੱਡਾ ਗੁੱਛਾ ਬਗਲਦਾ ਬੜਾ ਵੱਡਾ ਗੁੱਛਾ ਬਣਿਆ ਕੁੰਦਾ ਦੇਖੋ ਐਸਾ ਤਸਵੀਰ ਵੀ ਖਿੱਚ ਲਈ ਉਸਤਾਦ ਹੋਰਾਂ ਦੀ ਇੰਜੀ ਅੱਗੇ ਆ ਜਾਣ ਉਸਤਾਦ ਹੋਰ ਥਰਕ ਦੇਖੋ ਜੀ ਕੁੰਦੇ ਦੀ ਬਹੁਤ ਜ਼ਿਆਦਾ ਵਾਈਬ੍ਰੇਟ ਬਹੁਤ ਜ਼ਿਆਦਾ ਵਾਈਬ੍ਰੇਟ ਉਸਤਾਦ ਜੀ ਅਤੇ ਜੇ ਇਹ ਨਹੀਂ ਉੱਡਣਗੇ ਫਿਰ ਕਿਹੜੇ ਉੱਡਣਗੇ ਮੈਂ ਕਹਿੰਦਾ ਕਿ ਚੱਕੜ ਚੱਲਦਾ ਹੋਵੇ ਸ਼ਾਮ ਸ਼ਾਮ ਤੱਕ ਇਹਦਾ ਭਰਾ ਸੀ ਜੇਲੇ ਕੱਢਿਆ ਬਹਿਣਾ ਹੀ ਸ਼ਾਮ ਨੂੰ ਹੀ ਅਗਲੇ ਦਿਨ ਸ਼ਾਮ ਨੂੰ ਹੀ ਅਗਲੇ ਦਿਨ ਅੱਛਾ ਅੱਛਾ ਕੜੀ ਆਪਣਾ ਅੱਛਾ ਸਾਦਾ ਮੈਂ ਕਿਹਾ ਸ਼ਾਇਦ ਆਪਣੇ ਨੰਬਰ ਦੀ ਪਾਈ ਤੁਸੀਂ ਨਹੀਂ ਨਹੀਂ ਇਹ ਉਡਾਇਆ ਨਹੀਂ ਨਾ ਨਿਸ਼ਾਨੀ ਦੇ ਤੌਰ ਤੇ ਪਾਸ ਪਾ ਲਈ ਉਸਤਾਦ ਜੀ ਇਹ ਤੇ ਜ਼ਾਇਆ ਵੀ ਨਹੀਂ ਹੁੰਦੇ ਹੋਣਗੇ ਜ਼ਾਇਆ ਹੋ ਜਾਣਾ ਕਬੂਤਰ ਦਾ ਕੋਈ ਵੱਡੀ ਗੱਲ ਨਹੀਂ ਹੈਗੀ ਬਾਰਿਸ਼ ਹਨੇਰੀ ਰਾਤ ਰਹਿ ਗਿਆ ਜਾਂ ਆਪਣੀ ਕੁਤਾਈ ਦੀ ਵਜ੍ਹਾ ਨਾਲ ਘਾਟਾ ਵੱਧਦਾ ਫਿਰ ਬਾਕੀ ਉਸ ਤਰ੍ਹਾਂ ਨਾਰਮਲ ਨਹੀਂ ਬਹੁਤ ਪਿਆਰਾ ਪਰਿੰਦਾ ਜੀ ਕਿਆ ਬਾਤ ਉਸਤਾਦ ਜੀ ਇਹਨਾਂ ਦੇ ਅੱਗੋਂ ਵੀ ਬੱਚੇ ਸੇਲ ਪਰਚੇਜ਼ ਕਰਦੇ ਹੋ ਜ਼ਿਆਦਾ ਟੈੜੀਆਂ ਦੇ ਇਹਦੇ ਯਾਨੀ ਕਿ ਬਹੁਤ ਘੱਟ ਕਰੀ ਦੇ ਇਹਨਾਂ ਦੇ ਇਹ ਸੰਭਾਲ ਕੇ ਰੱਖ ਲੈਂਦੇ ਕਲਰ ਤੁਹਾਨੂੰ ਪਸੰਦ ਹੈ ਠੀਕ ਹੋ ਗਿਆ ਹਾਂ ਅੱਛਾ ਇਹ ਜੋੜਾ ਲਾ ਦਿੱਤਾ ਤੁਸੀਂ ਆਹ ਅੰਬਾ ਦੀ ਅੰਡੇ 'ਤੇ ਬੈਠੀ ਠੀਕ ਹੋ ਗਿਆ ਠੀਕ ਹੋ ਗਿਆ ਉਸਤਾਦ ਜੀ ਕਿੰਨੇ ਤਕਰੀਬਨ ਹੁਣ 600-700 ਕਬੂਤਰ ਹੋਏਗਾ ਤੁਹਾਡੇ ਕੋਲ ਆਇਆ 600 ਹੋ ਗਿਆ ਕਬੂਤਰਾਂ ਦਾ ਕਬੂਤਰ ਬੇਸ਼ੁਮਾਰ ਨੇ ਕਬੂਤਰ ਬੇਸ਼ੁਮਾਰ ਨੇ ਰਹਿਣ ਦਿਓ ਨਹੀਂ ਤੇ ਕਬੂਤਰ ਬੇਸ਼ੁਮਾਰ ਨੇ ਜੀ ਅਗਰ ਕਬੂਤਰ ਦਿਖਾਉਣ ਲੱਗੀ ਹੈ ਨਾ ਤਾਂ ਸਮਝੋ ਕਿ ਮੈਂ ਜ਼ਰਾ ਜਾਣਾ ਇੱਕ ਦੋ ਅੱਗੇ ਵੀ ਜਗ੍ਹਾ 'ਤੇ ਅਤੇ ਟਾਈਮ ਵੀ ਤਕਰੀਬਨ ਨਜ਼ਦੀਕ ਹੀ ਪਹੁੰਚ ਗਿਆ ਜੋ ਮੈਂ ਅੱਗੇ ਵਾਅਦਾ ਕੀਤਾ ਅਤੇ ਲੇਕਿਨ ਕਬੂਤਰ ਅਗਰ ਮੈਂ ਵਹਾਉਣ ਲੱਗਾਣਾ ਤਾਂ ਯਕੀਨ ਕਰੋ 600 ਕਬੂਤਰ ਹੁਣ 650-700 ਕਬੂਤਰ ਜਿਹੜਾ ਇਹਨਾਂ ਦੀ ਗਿਣਤੀ 'ਚ ਵੀ ਕਈਆਂ ਬੱਚੇ ਵੀ ਕੱਢੇ ਕਈ ਕੁਛ ਅਤੇ ਫਿਰ ਬੜਾ ਲੰਮਾ ਟਾਈਮ ਇਹ ਸਾਜੀ ਕਿਹੜਾ 88 ਨੰਬਰ ਅੱਛਾ ਇਹ ਉਹ 88 ਇੱਧਰ ਯਾਨੀ ਕਿ ਉਹਦਾ ਪੱਠਾ ਵੱਡੀ ਮਾਦੀ ਦਾ ਵੱਡੀ ਮਾਦੀ ਜਿਹੜੀ ਹੈ ਜਿਹੜੀ ਮੱਗੇ 88 ਨੰਬਰ ਰਾਣਾ ਸਾਹਿਬ ਦੇ ਘਰ ਦੀ ਇਹ ਉਹਦਾ ਪੱਠਾ ਹੈ ਉਹਦਾ ਪੱਠਾ ਹੈ ਠੀਕ ਹੋ ਗਿਆ ਐਸਾ ਸਾਹਿਬ ਦਿਖਾਓ ਔਰ ਇਹਨਾਂ ਕਬੂਤਰਾਂ ਦੇ ਸਾਜੀ ਦੇ ਮਿਸਾਲ ਪਰਵਾਦਾਂ ਨੇ ਯਕੀਨ ਕਰੋ ਜਿੱਥੇ ਬੰਦਾ ਕਹਿੰਦਾ ਨਾ ਕਿ ਯਾਰ ਇਹ ਹੁਣ ਉੱਤੋਂ ਨਹੀਂ ਨਿਕਲਣਾ ਤੇ ਇਹ ਨਿਕਲ ਕੇ ਆ ਜਾਂਦੇ ਨੇ ਪਰੀਆਂ ਦਾ ਚੜਾਅ ਕਿਆ ਹੀ ਬਾਤ ਇਹ ਵੇਖੋ ਇਹ ਪਰੀਆਂ ਨੇ ਕਾਲੀਆਂ ਪਰੀਆਂ ਦਾ ਚੜਾਅ ਇੱਧਰੋਂ ਵੇਖੋ ਕਿਆ ਹੀ ਬਾਤ ਹੈ ਬਹੁਤ ਆਲਾ ਹਾਲਾਂ ਮੈਂ ਇਸ ਤਰ੍ਹਾਂ ਵੀ ਤੁਹਾਨੂੰ ਦਿਖਾ ਸਕਦਾ ਇਹ ਵੇਖੋ ਇੰਝ ਜਿਵੇਂ ਵਹਾਉਂਦੇ ਨਾ ਦੋਸਤ ਉਹ ਇੰਝ ਵਹਾਉਂਦੇ ਨੇ ਉਹ ਪੂਰਾ ਕੁੰਡਾ ਨਹੀਂ ਖੋਲਦੇ ਲੇਕਿਨ ਮੈਂ ਤਾਂ ਮੈਂ ਕਹਿੰਦਾ ਹਰ ਚੀਜ਼ ਨਜ਼ਰ ਆਉਣੀ ਚਾਹੀਦੀ ਬੰਦੇ ਨੂੰ ਅੱਛੀ ਚੀਜ਼ ਦੂਰੋਂ ਹੀ ਪਤਾ ਲੱਗ ਜਾਂਦਾ
बड़ा प्यारा लंगोट है, वेखो लंगोट कितों तक है, लंगोट भी एंडर तक हाला करीचे पिया जी। क्यों जी बकरी क्या है उस्ताद जी? लंगोट का भी बहुत कबूतर का अमल बड़ा अमल का हल है। हेलो जी ए देखो जी ए ओदी ए भी 88 दी नहीं ए मैसा दी ब्रीड देखो जरा तस्वीर हैगी है। अच्छा पहले तो आके दा पट्ठा देखो जरा। ओए होए होए हो अल्लाह जी एदी अख वेखण वाली जे और ईमानदार दी गल बड़ी मजेदार काम जे बड़े गौर नाल वेखणा इहनू जरा। हसन साहब क्लोज करना और एदा वेखो पर वेखो ए सज्जे पासे दा पर वेखो किवें ਮੈਂ ਹਾਲਾ ਦਿਖਾਉਣ ਡਿਆ ਏ ਤੇ ਮੇਰਾ ਹੱਥ ਨਹੀਂ ਲੰਡਿਆ ਉਹ ਹੀ ਲੰਡਿਆ ਏ ਸਾਰਾ ਕੁਝ। ਵਾਈਬ੍ਰੇਸ਼ਨ ਕਿੰਨੀ ਗਈ ਜੀ? ਬਹੁਤ ਜ਼ਿਆਦਾ। ਬੇਸ਼ੱਕ ਰੋਕ ਲਿਆ ਕਰ ਕੋਈ ਗੱਲ ਨਹੀਂ। इस तो अगे साफ अख प्लेन अख मैं नहीं वेखी। बहुत बड़ी अख है, बहुत मज़ेदार अख है, यकीन करो। पुतली भी वेखो बिल्कुल तेल बिल्कुल बरीक है, कबूतर की क्वालिटी है। जिन्नी मर्जी बुलंदी जी हो नज़र जिमें बंद वेखो अखा होंदिया ने उन्होंने बड़ी दूर तक कई नज़र आता है। सलमान जी अपना उस्ताद साहब जी जो अगले साल जाएगा वाइब्रेशन देखो देखो बहुत वाइब्रेट पहले धागे का पट्ठा है। जो अगले साल जाएगा ना तो बुलावगा इंशाल्लाह तुहानू तो फिर यदि खूबसूरती सी नहीं जिन्हें खूबसूरत तो उन्हें प्रवादी ने ਲਈ ਮੈਂ ਕੋਈ ਥੱਲੇ ਕੋਈ ਜੈਕਟ ਨਹੀਂ ਲਾਇਆ ਜਾਂ ਕੋਈ ਚੀਜ਼ ਤਾਂ ਨਹੀਂ ਲਾਈ ਲੇਕਿਨ ਉਹਦੀ ਆਪ ਹੀ ਵੇਖੋ ਕਿ ਪਰਿੰਦਾ ਨਾ ਉਹ ਦੱਸਦਾ ਪਿਆ ਮੇਰੇ 'ਚ ਕੀ ਚੀਜ਼ ਹੈ। ਮੈਨੂੰ ਛੱਡੋ ਮੈਂ ਉੱਡਾਂ, ਉਹ ਕਹਿੰਦਾ ਮੈਨੂੰ ਛੱਡੋ ਮੈਂ ਉੱਡਾਂ। ਕਿਉਂ ਜੀ ਸਾਜੀ ਇੰਝ ਗੱਲ ਔਰ ਬਹੁਤ ਜ਼ਿਆਦਾ ਇਹਦੇ 'ਚ ਬਹੁਤ ਜ਼ਿਆਦਾ ਵਾਈਬ੍ਰੇਟ ਹੈ, ਬਹੁਤ ਜ਼ਿਆਦਾ ਵੇਖ ਲਓ ਪੂਰਾ ਕਬੂਤਰ ਹੀ ਕੰਮਦਾ ਪਿਆ। ਔਰ ਜਿਵੇਂ ਪੁਰਾਣੇ ਪੱਖੇ ਨਹੀਂ ਸੀ ਮੇਰੇ ਕਟ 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 ਕਰੇ ਇਹ ਉਹ ਜੇ ਇਮਾਨਦਾਰ ਜੀ ਬੜਾ ਜ਼ੋਰ ਹੈ ਸਾਹ ਜੀ, ਬੜਾ ਜ਼ੋਰ ਕਬੂਤਰ ਜੇ ਮਾਸ਼ਾਅੱਲਾ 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 ਉਹਨੇ ਪ੍ਰਵਾਦੀ ਨੇ ਮਾਸ਼ਾਅੱਲਾ ਆ ਉਹਨੇ ਪ੍ਰਵਾਦੀ ਨੇ ਯਾਰ ਮੇਰਾ ਯਕੀਨ ਕਰੋ ਕਸਮ ਮੈਂ ਅੱਜ ਗੋਡੇ ਨਾਲ ਕੋਈ ਨਹੀਂ ਲਾਈ ਇਹਦਾ ਉਹ ਹੀ ਲੱਡਿਆ ਗੋਡਾ ਹੀ ਲੱਡਿਆ ਅੱਜ ਮੇਰਾ। ਔਰ ਦੁੰਮ ਦਾ ਵੇਖੋ ਬੈਲੈਂਸ ਅੱਛਾ, ਕਬੂਤਰ ਆਪ ਹੀ ਦੱਸ ਦਿੰਦਾ ਹੱਥ 'ਚ ਆ ਕੇ ਕਿ ਮੈਂ ਕੀ ਚੀਜ਼ ਹਾਂ। ਆ ਮੈਂ ਵੇਖੋ ਨਾ ਹੁਣ ਕਿੱਥੋਂ ਫੜਿਆ, ਮੈਂ ਤਾਂ ਨਹੀਂ ਫੜਿਆ ਉੱਥੋਂ ਦੁੰਮ ਤੋਂ, ਉਹਦੀ ਗੰਢ ਵੇਖ ਲਓ ਠੀਕ ਹੈ। ਇਹ ਕਬੂਤਰਾਂ ਦੇ ਪੁਆਇੰਟ ਹੁੰਦੇ ਜੇ ਆ ਦੁੰਮ ਬੰਦ, ਇਹ ਛੋਟੀ ਵੇਖੋ ਗੰਢ, ਇਹ ਕਬੂਤਰਾਂ ਦੇ ਅੱਛੇ ਕਬੂਤਰਾਂ ਦੀਆਂ ਨਿਸ਼ਾਨੀਆਂ ਨੇ। ਪੁਤਲੀ ਬਰੀਕ, ਗੰਢ ਬਰੀਕ, ਇਹ ਪੁਆਇੰਟਾਂ ਜੇ ਗਿਣੀ ਜਾਈਏ ਮੈਂ ਇਹਨੂੰ 30 ਪੁਆਇੰਟ ਦਿੰਦਾ ਇਹ ਜਗ੍ਹਾ ਨੂੰ 30 ਪੁਆਇੰਟ ਦਿੰਦਾ। ਟੋਟਲ ਪੁਆਇੰਟ ਕਬੂਤਰ 'ਚ ਤਕਰੀਬਨ 100 ਹੁੰਦੇ ਜੇ, ਜਦੋਂ ਤੁਹਾਨੂੰ ਅੱਜ ਇਹ ਵੀ ਦੱਸ ਦਈਏ 30 ਇਹਨੂੰ ਦਿੰਦਾ ਜੇ, 30 ਪੈਰਾਂ ਨੂੰ ਦਿੰਦਾ ਜੇ, ਇੱਧਰ ਦੇਖੋ 20 ਗਰਦਨ ਨੂੰ ਦਿੰਦਾ ਜੇ ਅਤੇ 20 ਇਹਨੂੰ ਦਿੰਦਾ, ਇੰਝ ਕਰਕੇ ਨਾ ਸਾਰੇ ਹੀ ਇਹ ਸਾਰੇ ਟੋਟਲ ਪੁਆਇੰਟ 100 ਹੁੰਦਾ ਹੈ ਕਬੂਤਰ 'ਚ। ਜਦੋਂ ਤੁਹਾਡੇ ਨਾਲ ਜੇ ਸ਼ੇਅਰ ਕਰਦੇ ਬੰਦੇ ਕਹਿੰਦੇ ਨਾ, ਦੋਸਤ ਕਹਿੰਦੇ ਨੇ, ਵੱਡੇ ਵੱਡੇ ਸ਼ਿਕਾਰੀ ਕਹਿੰਦੇ ਨੇ ਕਿ ਯਾਰ 100% ਕਬੂਤਰ, ਯਾਰ 100% ਚੰਗਾ ਕਬੂਤਰ, ਉਹ ਕੀ ਕਹਿੰਦੇ 100% ਪੂਰਾ ਕਬੂਤਰ। ਕਿਉਂ ਸਰ ਜੀ? ਲੇਕਿਨ ਪੁਆਇੰਟਾਂ ਦਾ ਨਹੀਂ ਪਤਾ ਹੁੰਦਾ, ਪੁਆਇੰਟਾਂ ਦਾ ਨਹੀਂ ਪਤਾ ਹੁੰਦਾ। ਮੈਂ ਇਸ ਜਗ੍ਹਾ ਨੂੰ 30 ਪੁਆਇੰਟ ਪੂਰੇ ਦਿੰਦਾ ਕਿਉਂਕਿ ਤੁਹਾਡਾ ਬੜਾ ਤਜਰਬਾ। ਤੁਸੀਂ ਮੇਰਾ ਖਿਆਲ ਹੈ ਕਿ ਕੋਈ ਛੱਤ ਲਾਹੌਰ ਦੀ ਵੱਡੀ ਜਿਹੜੀ ਚੈਂਪੀਅਨ ਛੱਤ ਤੁਸੀਂ ਉੱਤੇ ਨਾ ਗਏ ਹੋ। ਬਿਲਕੁਲ, ਮੈਂ ਸਾਰੇ ਤੇ ਗਏ, ਹਰ ਦੇ ਤੁਸੀਂ ਕਬੂਤਰ ਦੇਖੇ ਨੇ। ਬਿਲਕੁਲ, ਆਪਣਾ ਮੀਆਂ ਨਜ਼ੀਰ ਸਾਹਿਬ ਵਾਲੇ, ਕੀਚੋ ਸਾਹਿਬ ਵਾਲੇ ਅਤੇ ਮਹਿਰ ਅਸਗਰ ਸਾਹਿਬ ਵਾਲੇ ਜੀ, ਬਿਲਕੁਲ ਤੁਸੀਂ ਸਾਰਿਆਂ ਦੇ ਕਬੂਤਰ ਦੇਖੇ ਨੇ। ਬਿਲਕੁਲ ਇੰਝ ਗੱਲ, ਔਰ ਤੁਸੀਂ ਹਰ ਕਬੂਤਰ ਨੂੰ ਪਰਖਿਆ ਜਾਂਦਾ ਮੇਰੇ ਹੱਥਾਂ 'ਚ ਗੁਜ਼ਰੇ ਨੇ। ਬਿਲਕੁਲ ਇੰਝ ਗੱਲ, ਔਰ ਬਹੁਤ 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 ਪਿਆਰਾ, ਬਹੁਤ ਪਸੰਦ ਆਇਆ, ਯਕੀਨ ਕਰੋ। ਕਬੂਤਰ ਕੀ ਸਮਝੋ, ਇਹਦੀ ਮਾਦੀ ਵੀ ਦਿਖਾ ਰਿਹਾ, ਇਹਦੇ 'ਚ ਅਕਲ ਵੀ ਓਨੀ ਹੈ ਸਾਹ ਜੀ, ਮਾਦੀ ਮਾਦੀ ਇਹਦੇ ਨਾਲ ਦੀ ਮਾਦੀ ਵੀ ਸਾਹ ਜੀ, ਇਹਦੇ 'ਚ ਇਨਸਾਨ ਨਾਲ ਜ਼ਿਆਦਾ ਹੈ ਨਾ।
इंसान ना बंदे ना ज्यादा अकल है इन जी गल कि नहीं और फिर परवाज है बंदे ना ज्यादा जोर रखता है देखो यह चीज़ा यह बड़िया कौन कर चीज़ा ने जिस तरह अपना उस्ताद की कहता कि मैं पैमाना बनाया है हाँ सही गल है वो सही कहता मैं किसी नु गलत नहीं कहता जो कहता ना सही मैं उन्हों बड़ा मैं खुश हूं ओदी गल सही नहीं है बहुत अच्छा बहुत अच्छा उस्ताद है उस्ताद अकरम मक्की बहुत अच्छा खिलाड़ी है अपना यार है मेनू मजा आया ओदे नाल बैठदा हां मेनू यकीन करो मजा आया ओदे नाल बैठदा और मैं एक घंटा 18 मिनट की मूवी ओदी बनाई थी और मैनू बड़ा मजा आया सी ओदा देखो वाकई अच्छे कबूतर की परवाजी कबूतर की पॉइंट वाले कबूतर की निशानी है पूरी आ वेखो किवें अगों पिछों वेखो किवें में आ वेखो मैं तो इन्होंने कह रहा पिछो तंग हो अगों चौड़ा हो अगों वेख लो चौड़ा वे आ वेखो हाला मैं इतने हाथ लाया वो बिल्कुल आप ही खोलता है अच्छे कबूतर की निशानी है खोलना जो बहुत होर खोल के बहुत है साजी जी गल कर बहुत आला परिंदा यार बहुत आला ए माधी ए माधी अच्छा अच्छा वो आंडा देना ऊंजा वहा देने देखो मैं किसी नूं तंगी नहीं दिंदा हुंदा परिंदे नूं खासकर इंसान नूं नहीं मैं किसी नूं तंग कोई फर्क है दोवां जी दसो जरा हां जी बिल्कुल सेम जोड़ा बड़ा प्यारा है कोई ब्रीड देना अच्छा ऐसा तस्वीर खिंची यार साजी तुसीं थोड़ा उत्ते नूं कर लो कबूतर नूं माधी इंजी वेख लो जरा मेहरबानी ताड़ी पता क्यों आंडे तो मैं नहीं किसी मैं बंदियां नूं इंसान नूं तंग नहीं करता तो फिर परिंदे ने एन जी रख लो थैंक यू उन्होंने मेहरबानी दिखाने मैं राजी नहीं इन्होंने चीज़ों से पता क्यों देखो एक परिंदा है ना कई ऐसे परिंदे ने उन्होंने हाथ से फट लो यकीन करो आंडे नहीं देंदे बाद साजिए भी बुरा मनाते जी लेकिन जी थैंक यू ये मोहब्बत है ना और जोड़ हड्डी बहुत मजेदार जे यकीन करो बंद जोड़ तो हड्डी क्या ही बात है बहुत आला परिंदा सारे लो जी अल्लाह ताडे नसीबां च करे ठीक हो गया ये साजी ये किधरों ये भी बस मिक्स ब्रीड है इन्हां दे विचों ही ना अच्छा देखो ये बारिश पैण दी वजह ना चामा हां ओ बारिश पई है देखो कबूतर देखो बड़ी बड़ी बारिश पई बिल्कुल सही देखो बाकी बारिश पैन ना थोड़ा कम खराब हो देखो कुंदा देखो ओए होए होए क्या ही बात है भाई आंख बड़ी प्लेन है हले आ क्रीचे पैर निकलनियां आंख बहुत प्लेन है एदी भी प्लेन है उसी ब्रीड च उसी ब्रीड च ये ओदा बाप है या ओदे नाल ही किसे ए बड़ा उस तों ओदे तो भरा है ओदा हां भरा है ठीक हो गया ठीक हो गया बड़े पुरदे बड़े तुसीं लेकिन मैं जिथे भी जाना मेनू कोई ऐ नहीं कह सकता कि यार वो डब्बा नाल लिया ना अपने अपना असूल ही प्यार ना चाहे जी मेहरबानी मेहरबानी वो एक लहदा चीज है लेकिन मैं डब्बा नहीं नाल खड़दा के है नहीं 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 तुसी मेरे अल्लाह माफ करे पता क्यों ए वेख लिया ताडे को पिया मेरे को पिया इको गल ही शौक ही करना ना मेरा जदों दिल करेगा मैं फिर आके शौक कर लांगा लो जी आ भी कुंदा देखो सेला कौन निकली है मैडम वाला चौधरी वाले का अच्छा ए वाला हां देखो जी बिल्कुल काली दम ते लंगोट वेखो एदा भी क्या ही बात है बहुत प्यारा परिंदा डबल बॉडी दा कबूतर है जेठिया जेठिया कबूतर इंजी गल और ए वेखो तिलकदा पिया हाथ चो किवें तिलकदा पिया ईमानदार दी गल है मैं हला कस के फड़े है हां मुंह खोलदा पिया लगदा हां बहुत मजेदार कबूतर है बहुत मजेदार कबूतर है अच्छा ए केड़ा है अच्छा ए मादी नारे ए मिक्स ब्रीड है की है मेहर साहब ते चो साहब दी अच्छा देखो जरा देखो मजा आएगा तन्नू लेकिन पुतली साजी हर एक दी ब्रीक आई ते मजा आही ते पॉइंट है आही बड़ा पॉइंट है बड़ा पॉइंट है आही बड़ा पॉइंट है खुला डायल क्या ही बात है
अच्छा कभी मेरे वाल वेखदा पे कभी उन्होंने वेखदा पे पुतली रंज घुमा के ना जिम बंदे नहीं लेंदे इधर कभी एक्सपीरियंस बड़ा ना मेरा ना कोई छात ऐसी लाहौर की जी जिन्होंने तुम्हें निमाइंड ना किया जी बिल्कुल मेहरबानी उन्होंने दोस्तों की बिल्कुल सही गल ਚੰਗਾ ਤਾਂ ਤੁਹਾਨੂੰ ਦੱਸਣਾ ਕਿਉਂਕਿ ਤੁਸੀਂ ਦੇਖਦੇ ਰਹਿੰਦੇ ਹੋ ਕਬੂਤਰ ਅੱਜ ਦਾ ਚੰਗਾ ਤਾਂ ਮੈਨੂੰ ਦੱਸਣਾ ਉਹ ਉਸਤਾਦ ਜੀ ਹੁਣ ਆਊਟ ਕਲਾਸ ਕਬੂਤਰ ਮੈਨੂੰ ਮਾਰ ਦੇ ਮੈਂ ਤਾਂ ਹੋਰ ਬੇਈਮਾਨੀ ਕਰਾਂਗਾ ਜੇ ਮੈਂ ਇਹਨੂੰ ਇਹਦੀ ਇਹਨੂੰ ਮੈਂ ਬੁਰਾ ਕਹਾਂਗਾ ਉਹ ਤਾਂ ਮੈਂ ਫਿਰ ਆਪਣੇ ਆਪ ਨਾਲ ਬੇਈਮਾਨੀ ਕਰਾਂਗਾ ਨਾ ਅੱਛਾ ਤਾਂ ਮੈਂ ਅੱਛਾ ਹੀ ਕਹਾਂਗਾ ਬਹੁਤ ਅੱਛਾ ਅੱਛਾ ਨਹੀਂ ਬਹੁਤ ਅੱਛਾ ਇੱਕ ਤਾਂ ਅੱਛਾ ਹੁੰਦਾ ਨਾ ਇਹ ਬਹੁਤ ਅੱਛਾ ਹੈ ਉਸਤਾਦ ਜੀ ਐਸਨ ਸਾਹਿਬ ਠੀਕ ਹੋ ਗਿਆ ਇੱਧਰ ਵਾਲਾ ਵਿਖਾ ਦੇ ਯਾਰ ਹਾਲਾਂਕਿ ਵਿੱਚੋਂ ਕਲੀਆਂ ਨਿਕਲਣ ਨਹੀਂ ਨਾ ਝਾੜੇ ਪਿਆ ਕਬੂਤਰ ਹਾਂ ਵੇਖੋ ਨਾ ਕਾਫੀ ਜੋ ਅਸੂ ਖਤਮ ਹੋਏਗਾ ਕੱਤਾ ਚੜੇਗਾ ਸਭ ਫ੍ਰੀਜ ਮੁੱਕ ਸਾਫ ਹੋ ਜਾਣਗੇ ਸਾਫ ਹੋ ਜਾਣਗੇ ਕੀ ਆਈ ਬਾਤ ਹੈਲੋ ਜੀ ਆਨਾਂ ਦੀ ਮਾਂ ਜਿਹੜੇ ਪਹਿਲੇ ਪੱਠੇ ਦਾ ਹੈ ਨਾ ਤੁਹਾਨੂੰ ਅੱਛਾ ਉਹ ਵਾਲੇ ਆ ਇਹ ਉਹਨਾਂ ਦੀ ਮਾਂ ਓਏ ਹੋਏ ਹੋਏ ऐसा नहीं यार यदि मोबाइल ने एक दिन तस्वीर ले ली है ने भी ले ली यदि अख दी बल्कि मोबाइल दे विचो ले आया बाप का पर सही है ए ना रे ये इधर ना लगा ठीक हो गया पिछे बीमार हो गया थे ना आदे फिर मैं लादा करता लादा कर अख जो सही है ना कोई गल नहीं एक दो मिनट लग लेंदे अगर कोई मसला नहीं होता बहुत चंगा पर पला लगा वेखो क्या ही बात है ये जे कबूतर साज फर्क देखो बहुत ज़्यादा और वो जो मैं अगे जो मैं तो पट्ठा वहाया ना कबूतर सारे वाइब्रेंट तो बहुत ज्यादा है लेकिन कबूतर थले नू जोर ला रहा थले नू जोर ला रहा एक तो कबूतर होंगे ना वेखो ਵਾਈਬ੍ਰੇਟ ਖਾਲੀ ਕਰੇਗਾ ਉਹ ਥੱਲੇ ਨੂੰ ਇੰਜ ਨੂੰ ਦੌਰ ਦਬਾਉਂਦਾ ਪਿਆ ਮੇਰੀ ਤਲੀ ਨੂੰ ਦਬਾਉਂਦਾ ਥੱਲੇ ਮੈਂ ਸਮਝ ਰਿਹਾ ਕਿ ਮੈਨੂੰ ਛੱਡ ਛੱਡ ਮੈਨੂੰ ਉਹਦੇ ਵਿੱਚ ਬਹੁਤ ਹੀ ਸਾਰੇ ਵੱਡੇ ਪੁਆਇੰਟ ਅੱਛਾ ਇਹ ਉਹਦੀ ਮਾਂ ਲਾ ਲਓ ਹਾਂ ਇਹ ਪਿਓ ਜੀ ਇਹ ਪਿਓ ਅੱਛਾ ਇਹ ਮਹਿਰਾ ਵਾਲਾ ਇਹ ਕਿਹੜਾ ਵੇ ਹੈ ਮਹਿਰਾ ਵਾਲਾ ਠੀਕ ਹੋ ਗਿਆ ਠੀਕ ਹੋ ਗਿਆ ਇਹ ਬਿਮਾਰੀ ਬਿਮਾਰ ਜ਼ਿਆਦਾ ਕਰ ਛੱਡੇ ਆ ਬਿਮਾਰ ਹੋ ਗਿਆ ਸੀ ਨਾ ਅੱਛਾ ਹਾਂ ਤੇ ਫਿਰ ਮੈਂ ਉਹ ਵੱਖਰਾ ਕਰਦਾ ਅਸਲ ਯਾਰ ਉਹ ਕਬੂਤਰ ਦੀ ਇੱਕ ਤਸਵੀਰ ਖਿੱਚ ਲਈ ਅੱਖ ਦੀ ਮੈਂ ਫੇਸਬੁੱਕ ਤੇ ਲਾਵਾਂਗਾ ਮੁਰਗਬਾਜ਼ ਹੈ ਬੜਾ ਵੱਡਾ ਤੇ ਉਹ ਨਾ ਜਲਾਲਪੁਰ ਜੱਟਾਂ ਰਹਿੰਦਾ ਗੁਜਰਾਤ ਹੋ ਕੇ ਤੇ ਉਹ ਮੇਰਾ ਬੜਾ ਅੱਛਾ ਦੋਸਤ ਹੈ ਭਾਈ ਅਬੂ ਬਕਰ ਤੇ ਉਹ ਨਾ ਉਹ ਕਹਿੰਦਾ ਜਦੋਂ ਸਾਡਾ ਮੁਰਗਾ ਜਾਂ ਮੁਰਗੀ ਕਰੀਚ 'ਚ ਨਹੀਂ ਨਾ ਹੁੰਦੇ ਅਸੀਂ ਇਹਨਾਂ ਨੂੰ ਫਿਰ ਦਮ ਦਿੰਦੇ ਹਾਂ ਮੈਂ ਸਮਝ ਆ ਜਿਹੜੇ ਆ ਮੌਸਮ ਬੜੇ ਆ ਕਹਿੰਦਾ ਉਹਨਾਂ ਨੂੰ ਫਿਰ ਦਾਬੂ ਕਰਨੇ ਆ ਮਤਲਬ ਦਮ ਦਿੰਦੇ ਆ ਪਸੀਨਾ ਆਏ ਇਹਨੂੰ ਕਰੀਚ ਆਵੇ ਇਹ ਉਹ ਮੌਸਮ ਬੜੇ ਨੇ ਇਹਦੇ ਕਦੇ ਕੁੰਦੇ 'ਚ ਵੀ ਆਇਆ ਹਾਂ ਵੇਖੋ ਨਾ ਬਦ ਕਰੀਚਾ ਸਿਰਫ ਹੋਇਆ ਨਾ ਹਾਂ ਕੁਰੀ ਦੇ ਬਿਮਾਰ ਹੋ ਗਿਆ ਸੀ ਨਾ ਤੇ ਪਰ ਝਾੜ ਜੁੜ ਤੇ ਬਦ ਕਰੀਚਾ ਉਹਦੇ ਵਜ੍ਹਾ ਨਾਲ ਲੇਕਿਨ ਹਰਕਤਾਂ ਸਾਰੀਆਂ ਹੋਈਆਂ ਨੇ ਹਰਕਤਾਂ ਉਹੀ ਨੇ ਤੇ ਵੇਖੋ ਨਾ ਉਹਦਾ ਪਿਓ ਪੁੱਤਰ ਤੇ ਵੇਖੋ ਅੱਗੇ ਸਾਰੇ ਹੀ ਬਿਹਤਰੀਨ ਕਬੂਤਰ ਨੇ ਨਿਆਬ ਕਬੂਤਰ ਨੇ ਸਾਜੀ ਇਹਨਾਂ ਦੇ ਬੱਚੇ ਬੁੱਚੇ ਵੀ ਅੱਗੇ ਸੇਲ ਕਰਦੇ ਕਿ ਨਹੀਂ ਇਹਦੇ ਨਹੀਂ ਕਿਤੇ ਨਹੀਂ ਅੱਛਾ ਕਿਹਦੇ ਕਿਹਦੇ ਕਰਦੇ ਹੋ ਜ਼ਿਆਦਾ ਇਹ ਮੈਂ ਬਰੀਡ ਬਣਾਉਣ ਡਿਆ ਅੱਛਾ ਜਦੋਂ ਬਣ ਜਾਏਗੀ ਫਿਰ ਕਰੋ ਕਿਸੇ ਨੂੰ ਦੋ ਦਿੱਤੇ ਸੀ ਤੇ ਬੜੇ ਉੱਡੇ ਸੀ ਤੇ ਮੁੜ ਕੇ ਨਾ ਮੈਂ ਫਿਰ ਅੱਗੋਂ ਹੁਣ ਉਹਦੀ ਬਰੀਡ ਬਣਾ ਰਿਹਾ ਕਿ ਯਾਰ ਮੈਂ ਇਹ ਬਰੀਡ ਇਕੱਠੀ ਕਰ ਲਵਾਂ ਅੱਛਾ ਕਿਉਂਕਿ ਉਹ ਹੋਣਗੇ ਤੇ ਫਿਰ ਕਿਸੇ ਨੂੰ ਦੇਵਾਂਗਾ ਨਾ ਜ਼ਾਰੀ ਗੱਲ ਹੈ ਜ਼ਾਰੀ ਗੱਲ ਹੈ ਚਲੀ ਨਹੀਂ ਮੁਕਤ ਫਿਰ ਜੇਗੇ ਨੇ ਤੇ ਮੈਂ ਇਸ ਮਾਰੇ ਨਾ ਠੀਕ ਹੋ ਆਹੋ ਤੇ ਚੱਲਦਾ ਇਹ ਕਾਲਾ ਦਵਾ ਜੀ ਹੈ ਵਾਹ ਵਾਹ ਭਾਈ ਵਾਹ ਬੜੇ ਬੜੇ ਉੱਡਦੇ ਨੇ ਅੱਛਾ ਸਲਾਵਾ ਬਹੁਤ ਕੀ ਆਈ ਬਾਤ ਹੈ ਕੀ ਆਈ ਬਾਤ ਹੈ ਲਈ ਦਵਾਦ ਕਬੂਤਰ ਆਇਆ ਜੇ ਇਹ ਜੋੜਾ ਹੈ ਕਿ ਇਕੱਲਾ ਹੀ ਹੈ ਨਹੀਂ ਜੋੜਾ ਮਾਦੀ ਉੱਤੇ ਹੈਗੀ ਇਹਦੀ ਅੱਛਾ
ਇਹ ਚਾਰ ਕਿਸਮ ਦੇ ਬੱਚੇ ਨਿਕਲਦੇ ਨੇ, ਚਿਪੜੇ ਹਰੇ ਯਾਨੀ ਬਬਰੇ ਚਿਪੜੇ ਕਹਿ ਲਓ, ਦੁਬਾਦ ਨੀਲੇ ਹਰੇ। ਅੱਛਾ, ਚਿਪੜੇ ਨੀਲੇ ਹਰੇ ਦੁਬਾਦ, ਚਾਰ ਕਿਸਮ ਦੇ ਨਿਕਲਦੇ ਨੇ। ਵਾਹ, ਬਹੁਤ ਘੱਟ ਰਹਿ ਗਏ ਲੋਕਾਂ ਨੂੰ, ਸਹੀ ਕਹਿ ਰਹੇ ਗਲਤ? ਇਹ ਉਹਨਾਂ ਜੇ ਕਹਿੰਦੇ ਫਾਤੀ ਖਾਨ ਨਹੀਂ, ਉਸਤਾਦ ਫਾਤੀ ਖਾਨ, ਇਖਲਾਸ ਖਾਨ ਦਾ ਕਜ਼ਨ ਸੀ ਜਿਹੜਾ, ਆਹੋ ਆਹੋ, ਨਾਂ ਸੁਣਿਆ ਉਸਤਾਦ ਫਾਤੀ ਖਾਨ, ਆਹੋ, ਅਤੇ ਉਹਨਾਂ ਦੇ ਕਬੂਤਰਾਂ 'ਚ ਕਬੂਤਰ ਹੈ ਜਾਂਦੇ ਬਸ ਸਾਡੇ ਹੱਥ, ਇੱਕ ਦੋ ਤਿੰਨ ਚਾਰ ਪੰਜ ਛੇ, ਛੇ ਕਲੀਆਂ ਚਿੱਟੀਆਂ ਉੱਧਰੋਂ ਦੇਖਦੇ ਹਾਂ, ਬਹੁਤ ਮਜ਼ੇਦਾਰ ਉਸਤਾਦ। ਮੈਂ ਕਿਹਾ ਕਦੀ ਵਰਾਇਟੀ ਵਿੱਚ ਹੋਣੀ ਚਾਹੀਦੀ। ਹਾਂ, ਨਹੀਂ ਇਹਦੇ 'ਚ ਵਾਈਬ੍ਰੇਟ ਵੇਖੋ ਨਾ, ਇਹ ਮਾੜੀ ਚੀਜ਼ ਤਾਂ ਨਹੀਂ ਨਾ ਰੱਖੀ, ਹੱਡੀ ਜੋੜ ਹਰ ਚੀਜ਼ ਉਂਝ ਦੀ ਉਡਾ ਕੇ ਰੱਖੇ ਨੇ। ਅੱਛਾ, ਪਰਖੇ ਨੇ ਉੱਤੇ ਉੱਤੇ ਨੇ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ, ਇੱਧਰ ਸੱਤ ਜੇ। ਇਹ ਮੇਰਾ ਉੱਡਿਆ ਰੰਗ ਲੱਗਾ ਥੱਲੇ, ਦੇਖੋ ਗਲਤ ਗੱਲ। ਹਾਂ, ਇਹ ਵੇਖੋ ਉੱਡਿਆ ਕਬੂਤਰ, ਮਾਟਾ ਮੇਰੇ ਕਬੂਤਰ ਨੂੰ ਮਾਟਾ ਹੀ ਰੰਗ ਲੱਗਾ, ਇਹ ਉਡਾ ਕੇ ਜੋੜੇ ਪਏ। ਅੱਛਾ, ਕੀ ਉਸਤਾਦ ਜੀ ਇਹਦੀਆਂ ਪਰਵਾਦਾਂ ਸਨ? ਇਹ ਅਗਲੇ ਅਗਲੇ ਦਿਨ ਵੀ ਆਏ ਨੇ, ਗਲਤ ਗੱਲ ਨਹੀਂ ਕਰਨੀ। ਵਿਸਾਖ 'ਚ ਡੇਟ ਜੇਠ 'ਚ ਵਿਸਾਖ ਦੇ ਤਪੇ ਦਿਨਾਂ 'ਚ। ਅੱਛਾ, 44, 42, 43 'ਚ। ਮਜ਼ਬੂਤ ਨੇ ਯਾਰ, ਉਹੀ ਕਬੂਤਰ ਫੜ ਕੇ ਲਿਆਉਣਾ ਉਹਦੀ, ਜ਼ਰਾ ਅਸੀਂ ਅੱਖਾਂ ਦੀਆਂ ਤਸਵੀਰਾਂ ਲੈਣੀਆਂ ਨੇ। ਕਿਆ ਹੀ ਬਾਤ ਹੈ, ਐਸਾ ਨਾ ਇੱਥੇ ਰਹਿਣ ਦੇ ਕੈਮਰਾ ਗੱਲਾਂ ਹੋਣ ਦੇ, ਜੇ ਬੰਦ ਕਰਨੀ ਉੱਥੇ ਚੱਲੀਏ ਸਾਜੀ ਹੁਣ। ਉਹਦੀ ਲੈ ਲਓ ਤਸਵੀਰ, ਉਹਦੀ ਤਸਵੀਰ ਅਸੀਂ ਲੈ ਲੈਂਦੇ ਹਾਂ, ਅਤੇ ਉਹ ਮੋਬਾਈਲ 'ਚ ਲੈਣੀ ਹੈ ਜ਼ਰਾ। ਐਸਨ ਸਾਹਿਬ ਫੜੋ ਜ਼ਰਾ, ਭਾਵੇਂ ਮੇਰੇ ਖਿਆਲ 'ਚ ਕੈਮਰਾ ਬੰਦ ਕਰ ਦੇ, ਪਾਰਟ 3 ਉੱਤੇ ਛੋਟਾ ਜਿਹਾ ਕਰ ਲਵਾਂਗੇ, ਠੀਕ ਹੋ ਗਿਆ। ਭਾਵੇਂ ਮੋਬਾਈਲ ਨਾ ਕਰ ਲਓ, ਨਹੀਂ ਨਹੀਂ ਇਹ ਤਾਂ ਨਹੀਂ ਕਰਨਾ, ਮੋਬਾਈਲ ਨਾਲ ਨਹੀਂ। ਚਲੋ ਠੀਕ, ਠੀਕ ਹੋ ਗਿਆ ਜੀ, ਲਓ ਜੀ ਤੁਹਾਨੂੰ ਨੈਕਸਟ ਪਾਰਟ 'ਚ ਮਿਲਣੇ, ਪਾਰਟ 3 'ਚ, ਠੀਕ ਹੋ ਗਿਆ। ਇਹ ਪਾਰਟ 2 ਹੋ ਜਾਏਗਾ, ਪਾਰਟ 1 ਥੱਲੇ ਬਣੇ ਉਸਤਾਦ ਹੋਣਾਂ ਦੇ ਕਮਰੇ 'ਚ, ਪਾਰਟ 2 ਹੋ ਜਾਏਗਾ, ਪਾਰਟ 3 ਉੱਤੇ ਛੋਟੀ ਜਿਹੀ ਬਣਾਉਂਦੇ ਹਾਂ ਮੂਵੀ, ਠੀਕ ਹੈ ਜੀ। ਅੱਲਾ ਹਾਫਿਜ਼। ਅੱਲਾ ਹਾਫਿਜ਼।